ਬੱਚਾ ਜਦੋਂ ਜਨਮ ਲੈਂਦਾ ਹੈ, ਜਨਮ ਤੋਂ ਲੈ ਕੇ ਆਪਣੇ ਆਖਰੀ ਦਿਨ ਤੱਕ ਕਈ ਪਿਆਰ ਦੇ ਰੰਗ ਦੇਖਦਾ ਹੈ, ਕਈ ਕਿਸਮ ਦੇ ਪਿਆਰ ਲਡਾਉਂਦਾ ਹੈ। ਸਭ ਤੋਂ ਪਹਿਲਾਂ ਜਦੋਂ ਬੱਚਾ ਪੈਦਾ ਹੁੰਦਾ ਹੈ, ਉਸ ਨੂੰ ਸੰਸਾਰ ਦਾ ਕੁਛ ਪਤਾ ਨਹੀਂ ਹੁੰਦਾ। ਉਸ ਦਾ ਇੱਕੋ ਹੀ ਆਧਾਰ ਹੈ, ਮਾਂ ਦਾ ਦੁੱਧ ਇੱਕੋ ਹੀ ਓਟ, ਇੱਕੋ ਹੀ ਆਸ ਹੈ, ਮਾਂ ਦੀ ਗੋਦ। ਸਾਧ ਸੰਗਤ ਜੀ, ਜਿਸ ਵਕਤ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਿੱਥੇ ਵੀ ਸੰਸਾਰ 'ਚ ਅਰਦਾਸ ਹੁੰਦੀ ਹੈ, ਉਸ ਵੇਲੇ ਆਪਾਂ ਕਿੱਦਾਂ ਸੰਬੋਧਿਤ ਕਰਦੇ ਹਾਂ? ਤੂੰ ਠਾਕਰ ਤੁਮ ਪੇ ਅਰਦਾਸ ਜੀ, ਉਹ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਾਂ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਕ ਨੇ। ਸਾਹਿਬ ਨੂੰ, ਸੱਚੇ ਪਾਤਸ਼ਾਹ ਨੂੰ, ਕਿ ਸੱਚੇ ਪਾਤਸ਼ਾਹ ਤੂੰ ਸਾਡਾ ਮਾਤਾ ਪਿਤਾ ਹੈ, ਅਸੀਂ ਸਾਰੇ ਹੀ ਤੇਰੇ ਬੱਚੇ ਹਾਂ, ਸਗਲ ਸਮਗਰੀ ਤੁਮਰੇ ਸੂਤਰ ਸਾਰੇ। ਇਹ ਸਾਰੀ ਰਚਨਾ ਨੂੰ ਤੂੰ ਇੱਕੋ ਹੀ ਧਾਗੇ 'ਚ ਪਰੋਇਆ ਹੋਇਆ। ਸੱਚੇ ਪਾਤਸ਼ਾਹ, ਅਸੀਂ ਸਾਰੇ ਤੇਰੇ ਬੱਚੇ ਹਾਂ। ਇਸ ਰਿਸ਼ਤੇ ਨੂੰ ਅੱਗੇ ਰੱਖ ਕੇ ਅਰਦਾਸ ਕਰਦੇ ਹਾਂ, ਅਰਜੋਈ ਕਰਦੇ ਹਾਂ, ਜੋਦਲੀ ਕਰਦੇ ਹਾਂ। ਸਾਧ ਸੰਗਤ ਜੀ, ਇਹ ਪ੍ਰੇਮ ਦਾ ਕਿਹੜਾ ਰੰਗ ਹੈ? ਇਹ ਰਿਸ਼ਤੇ ਦਾ ਕੀ ਰਹੱਸ ਹੈ? ਜਿਸ ਨੂੰ ਸਭ ਤੋਂ ਪਹਿਲਾਂ ਅੱਗੇ ਰੱਖ ਕੇ ਅਰਦਾਸ ਸ਼ੁਰੂ ਹੁੰਦੀ, ਇਸ ਅਤਿ ਪਿਆਰੇ ਰਿਸ਼ਤੇ ਦੀ ਵਿਸ਼ੇਸ਼ਤਾ ਅਤੇ ਮਹੱਤਤਾ ਨੂੰ ਸਾਹਿਬ ਆਪਣੇ ਹੀ ਸ਼ਬਦਾਂ 'ਚ, ਆਪਣੀ ਹੀ ਬਾਣੀ 'ਚ ਸਾਨੂੰ ਕਿਸ ਤਰ੍ਹਾਂ ਦਰਸਾਉਂਦੇ ਹਨ? ਅੱਜ ਇਸ ਪਿਆਰ ਦੇ ਰਿਸ਼ਤੇ ਦੇ ਪ੍ਰਕਾਸ਼ ਵਿੱਚ ਗੁਰੂ ਅਰਜਨ ਪਾਤਸ਼ਾਹ ਆਪ ਹੀ ਗੁਰੂ ਨਾਨਕ ਦੇ ਬੱਚਿਆਂ ਨਾਲ, ਪੰਜਵੇਂ ਗੁਰੂ ਨਾਨਕ ਜਿਸ ਵਕਤ 18 ਸਾਲ ਦੀ ਆਯੂ 'ਚ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ 'ਤੇ ਬਿਰਾਜਮਾਨ ਹੁੰਦੇ ਹਨ, ਕਿਸ ਤਰ੍ਹਾਂ ਜਦੋਂ ਕਾਬੁਲ ਦੀ ਸੰਗਤ ਆ ਰਹੀ ਹੈ, ਉਹਨਾਂ ਦੇ ਦਰਸ਼ਨਾਂ ਨੂੰ ਕਿਸ ਤਰ੍ਹਾਂ ਗੁਰੂ ਨਾਨਕ ਦੇ ਬੱਚਿਆਂ ਨੂੰ ਲਾਡ ਲਡਾਉਂਦੇ ਹਨ, ਤੁਸੀਂ ਪਹਿਲੇ ਪ੍ਰੋਗਰਾਮ 'ਚ ਦੇਖ ਚੁੱਕੇ ਹੋ, ਕਿਸ ਤਰ੍ਹਾਂ ਉਹਨਾਂ ਵਾਸਤੇ ਪ੍ਰਸ਼ਾਦਾ ਤਿਆਰ ਕਰਕੇ ਆਪ ਹੀ ਸੀਸ 'ਤੇ ਚੁੱਕ ਕੇ ਨੰਗੇ ਪੈਰੀ ਰਸਤੇ ਵਿੱਚ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਹਨ, ਉਹਨਾਂ ਦੇ ਪੈਰ ਟੰਗਾਂ ਘੁੱਟਦੇ ਹਨ। ਜਿਸ ਵਕਤ ਉਹ ਸੰਗਤ ਪਹੁੰਚਦੀ ਹੈ ਦਰਬਾਰ ਸਾਹਿਬ, ਕਿਸ ਤਰ੍ਹਾਂ ਉਹਨਾਂ ਦੇ ਜੋੜੇ ਸਾਫ਼ ਕਰਦੇ ਹਨ। ਸਾਧ ਸੰਗਤ ਜੀ, ਇਸ ਰਿਸ਼ਤੇ ਦੇ ਵਿੱਚ ਸਾਡੇ ਮਾਤਾ ਪਿਤਾ ਗੁਰੂ ਨਾਨਕ ਪਾਤਸ਼ਾਹ ਗੁਰੂ ਸਾਹਿਬਾਨ ਸਾਨੂੰ ਹਰ ਵੇਲੇ ਆਪਣੀ ਕਲਵੱਕੜੀ ਦੇ ਵਿੱਚ ਲੈਣ ਨੂੰ ਤਿਆਰ ਹਨ। ਹਮ ਬਾਰਿਕ ਤੁਮ ਪਿਤਾ ਹਮਾਰ